जिन्ने भी आम आदमी पार्टी के एमसी जिते ने हर किसी विधानसभा हल्के से किसी भी कमेटी से जिहड़े मैंबर जिते है सारिया का तकरीबन जे आप हिसाब ला के देखिए क्योंकि अपने जिन्हें भी वर्कर साहबान ज़्यादातर मजोरिटी ऑफ जिहड़े इलैक्शन लड़े कोई सियासी तजर्बा नहीं सी कोई उन्होंने पैसे नहीं वंडे कोई शराब दी बोतल नहीं वंडिया फिर भी मतलब के वड्डे वड्डे तनाड़ लोगों से जित प्राप्त की कल्ली इस तो पहला नहीं जो एम एल ए इलैक्शन भी लड़िया मैं भी जो विधानसभा की इलैक्शन लड़िया से मेरे अगेंस्ट भी बहुते जिहड़े पुराने लीडर ने वो जानते हैं वो बड़ा अमीर है केवल सिंह ढिल्लों हजार करोड़ का मालिक है तो मैं वो एम सी साहब वर्गा पर जो लोग जाग जान लोग उठ खड़न क्योंकि डेमोक्रेसी है लोकतंत्र है लोगों की ताकत है लोग जिन्हों चाहन वो अर्श से जिन्हों ना चाहन फर्श से लोग जिन्हों चाहन पौड़ियाँ चढ़ा देंगे है जिन्हों चाहन उन्हें कुर्सी तो फड़ के थले भी ला लेंगे तो पिछली बार भी पंजाब के लोगों ने बड़ा साथ दिता आम आदमी पार्टी नू विरोधी धिर दे विच बिठाया पहली बारी सो इस बार भी मैं सारे किते जा रहा इस तो पहला पट्टी जाके आया उत्थे भी लोगों के भारी उत्साह है दुआबे जाने उत्थे भी भारी उत्साह है मालवे तो थोनू साडा पता ही है अस तो पिछली बार भी नहीं कोई कसर छड़ी जिहड़ी माड़ी मोटी रहेगी सो ऐसी भी कढ़ देंगे पर तुसी माझे वाले थोनू बेनती करना है कि तुसी तगड़े रहो क्योंकि इतिहास है पंजाब का जिधर नू माझा हुंदा सरकार उहदी बणदी है सो तुसी फैसला करना है पंजाब बचाउणा है कि दुबारा इन्हां चोरां दे हत्थ देना क्योंकि इन्हां लोकां ने राजनीति नू व्यापार बना लिया धंधा बना लिया वोटां च पैसे लाउंदे आ 10 करोड़ रुपया लाउंदे आ 15 करोड़ रुपया लाउंदे आ उस पर सैकड़े करोड़ रुपया कमाउंदे आ ਉਹੀ ਪੈਸਾ ਜਿਹਦੇ ਨਾਲ ਕੇਜਰੀਵਾਲ ਨੇ ਸਕੂਲ ਬਣਾਇਆ ਉਹੀ ਪੈਸਾ ਜਿਹਦੇ ਨਾਲ ਕੇਜਰੀਵਾਲ ਨੇ ਹਸਪੀਟਲ ਬਣਾਇਆ ਸੋ ਸਾਰੇ ਜਿੰਨੀ ਸਤਿਕਾਰਯੋਗ ਲੀਡਰਸ਼ਿਪ ਬੈਠੀ ਆ ਮੇਰਾ ਯੋਗਤਾ ਭਰਾ ਸਾਥੀ ਆ ਸਾਡਾ ਸ਼ਹਿਰੀ ਕਲਸੀ ਜਿਹੜੇ ਹਲਕਾ ਚਾਰ ਨੇ ਬਟਾਲੇ ਤੋਂ ਜ਼ਿਲ੍ਹਾ ਪ੍ਰਧਾਨ ਜੀ ਬਾਲਾ ਸਾਹਿਬ ਹੋਰ ਜਿੰਨੇ ਚੰਦ ਸਿੰਘ ਖਾਲਸਾ ਜੀ ਬੈਠੇ ਆ ਗੁਰਦੀਪ ਸਿੰਘ ਜੀ ਬੈਠੇ ਆ ਇਸ ਹਲਕੇ ਦੀ ਜਿਹੜੀ ਨੁਮਾਇੰਦਗੀ ਕਰ ਰਹੇ ਆ ਬਲਵੀਰ ਪੰਨੂ ਜੀ ਬੈਠੇ ਆ ਬਘੇਲ ਸਿੰਘ ਜੀ ਤੇ ਹੋਰ ਜਿੰਨੇ ਵੀ ਦਰਜਾ ਬਦਰਜਾ ਮੈਂ ਕਿਹਦਾ ਕਿਹਦਾ ਨਾਮ ਲਵਾਂ ਸਾਰੀ ਮੈਂ ਲੀਡਰਸ਼ਿਪ ਸਾਰੇ ਵਰਕਰ ਸਾਹਿਬਾਨ ਸਾਰੇ ਪਿੰਡ ਵਾਸੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਗੱਜ ਕੇ ਬੁਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜਦੋਂ ਆਇਆ ਤਾਂ ਸ਼ਹਿਰੀ ਭਰਾ ਬੋਲ ਰਿਹਾ ਸੀ ਉਹ ਐਮ ਸੀ ਸਾਹਿਬ ਸੀ ਇੱਥੇ ਨੀਚੇ ਚਲੇ ਗਏ ਸੋ ਹੀ ਉਹ ਕਹਾਣੀ ਦੱਸ ਰਿਹਾ ਸੀ ਇਕੱਲੇ ਬਟਾਲੇ ਦੀ ਕਹਾਣੀ ਨਹੀਂ ਹਰ ਕਿਤੇ ਹੀ ਮਤਲਬ ਕਿ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮ ਸੀ ਜਿੱਤੇ ਨੇ ਹਰ ਕਿਸੇ विधानसभा हल्के से किसी भी कमेटी से जिहड़े मैंबर जिते है सारिया का तकरीबन जे आप हिसाब ला के देखिए क्योंकि अपने जिन्हें भी वर्कर साहबान ज़्यादातर मजोरिटी ऑफ जिहड़े इलैक्शन लड़े कोई सियासी तजर्बा नहीं सी कोई उन्होंने पैसे नहीं वंडे कोई शराब दी बोतल नहीं वंडिया फिर भी मतलब के वड्डे वड्डे तनाड़ लोगों से जित प्राप्त की कल्ली इस तो पहला नहीं जो एम एल ए इलैक्शन भी लड़िया मैं भी जदों विधानसभा की इलैक्शन लड़िया से मेरे अगेंस्ट भी बहुते जिहड़े पुराने लीडर ने वो जानते हैं वो बड़ा अमीर है केवल सिंह ढिल्लों हजार करोड़ का मालिक है तो मैं वो एम सी साहब वर्गा पर जदों लोग जाग जान लोग उठ खड़न क्योंकि डेमोक्रेसी है लोकतंत्र है लोगों की ताकत है लोग जिन्हों चाहन वो अर्श से जिन्हों ना चाहन वो फर्श से लोग जिन्हों चाहन पौड़ियां चढ़ा देंगे है जिन्हों चाहन उन्हें कुर्सी तो फड़ के थले भी ला लेंगे तो पिछली बार भी पंजाब के लोगों ने बड़ा साथ दिता आम आदमी पार्टी नू विरोधी धिर दे विच बिठाया पहली बारी सो इस बार भी मैं सारे किते जा रहा इस तो पहला पट्टी जाके आया उत्थे भी लोगों के भारी उत्साह है
ਦੁਆਬੇ ਚ ਜਾਂਦੇ ਆ ਉੱਥੇ ਵੀ ਭਾਰੀ ਉਤਸ਼ਾਹ ਹੈ। ਮਾਲਵੇ ਤਾਂ ਤੁਹਾਨੂੰ ਸਾਡਾ ਪਤਾ ਹੀ ਹੈ, ਅਸੀਂ ਤਾਂ ਪਿਛਲੀ ਵਾਰ ਵੀ ਨਹੀਂ ਕੋਈ ਕਸਰ ਛੱਡੀ, ਜਿਹੜੀ ਮਾੜੀ ਮੋਟੀ ਰਹਿ ਗਈ ਸੀ ਉਹ ਐਤਕੀ ਵੀ ਕੱਢ ਦੇਵਾਂਗੇ। ਪਰ ਤੁਸੀਂ ਮਾਝੇ ਵਾਲਿਓ, ਤੁਹਾਨੂੰ ਬੇਨਤੀ ਕਰਨਾ ਹੈ ਕਿ ਤੁਸੀਂ ਤਗੜੇ ਰਹੋ, ਕਿਉਂਕਿ ਇਤਿਹਾਸ ਹੈ ਪੰਜਾਬ ਦਾ, ਜਿੱਧਰ ਨੂੰ ਮਾਝਾ ਹੁੰਦਾ ਸਰਕਾਰ ਉਹਦੀ ਬਣਦੀ ਹੈ। ਸੋ ਤੁਸੀਂ ਫੈਸਲਾ ਕਰਨਾ, ਪੰਜਾਬ ਬਚਾਉਣਾ ਕਿ ਦੁਬਾਰਾ ਇਹਨਾਂ ਚੋਰਾਂ ਦੇ ਹੱਥ ਦੇਣਾ। ਸੋ ਮੇਰੀ ਬੇਨਤੀ ਹੈ ਕਿ ਤਕੜੇ ਹੋ ਕੇ ਐਤਕੀ ਆਪਾਂ ਲੜਾਈ ਲੜਨੀ ਹੈ। ਉਹਨਾਂ ਨੇ ਦੁਬਾਰਾ ਉਹੀ ਹੱਥ ਕੰਡੇ ਫੜਾਉਣੇ ਹੈ, ਦੁਬਾਰਾ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਨੀ ਹੈ। ਪਰ ਆਪਾਂ ਜਿਹੜੀ ਇਹ ਹੱਕ ਸੱਚ ਦੀ ਲੜਾਈ ਹੈ, ਆਪਣੇ ਉਮੀਦਵਾਰ ਪਿਛਲੀ ਵਾਰ ਵੀ 20 ਜਿੱਤੇ, ਉਹ ਬਿਨਾਂ ਵੱਡੀ ਗੱਲ ਹੈ, ਭਾਵੇਂ ਕਾਂਗਰਸ ਦੇ 77 ਜਿੱਤ ਗਏ, ਪਰ ਮੈਨੂੰ ਲੱਗਦਾ 77 ਚੋਂ ਇੱਕ ਵੀ ਨਹੀਂ ਹੋਣਾ ਜਿਹੜੇ ਸ਼ਰਾਬ ਤੇ ਪੈਸਾ ਨਾ ਵੱਡੇ ਹੋਣ। ਤੇ ਆਪਣੇ 20 ਦੇ 20 ਘੱਟ ਜਿੱਤੇ ਵੱਧ ਜਿੱਤੇ, ਪਰ ਪੰਜਾਬ ਦੇ ਪਿਛਲੇ 20-25 ਸਾਲ ਦੇ ਇਤਿਹਾਸ ਚ ਪਹਿਲੀ ਵਾਰੀ ਹੋਇਆ ਕਿ ਬਿਨਾਂ ਪੈਸਾ ਲਏ ਪੰਜਾਬ ਦੀ ਵਿਧਾਨ ਸਭਾ ਚ ਕੋਈ ਜਿੱਤ ਕੇ MLA ਪਹੁੰਚੇ। ਇਹ ਆਮ ਆਦਮੀ ਪਾਰਟੀ ਕਰਕੇ ਹੋਇਆ ਇਸ ਵਾਰ ਵੀ, ਕਿਉਂਕਿ ਰਾਜਨੀਤੀ ਗੰਦਲੀ ਹੋਈ ਇਸ ਕਰਕੇ ਹੈ ਕਿਉਂਕਿ ਇਹਨਾਂ ਲੋਕਾਂ ਨੇ ਰਾਜਨੀਤੀ ਨੂੰ ਵਪਾਰ ਬਣਾ ਲਿਆ, ਧੰਦਾ ਬਣਾ ਲਿਆ। ਵੋਟਾਂ ਚ ਪੈਸੇ ਲਾਉਂਦੇ ਆ, 10 ਕਰੋੜ ਰੁਪਇਆ ਲਾਉਂਦੇ ਆ, 15 ਕਰੋੜ ਰੁਪਇਆ ਲਾਉਂਦੇ ਆ, ਉਦੋਂ ਬਾਅਦ ਸੈਂਕੜੇ ਕਰੋੜ ਰੁਪਇਆ ਕਮਾਉਂਦੇ ਆ। ਉਹੀ ਪੈਸਾ ਜਿਹਦੇ ਨਾਲ ਕੇਜਰੀਵਾਲ ਨੇ ਸਕੂਲ ਬਣਾਇਆ, ਉਹੀ ਪੈਸਾ ਜਿਹਦੇ ਨਾਲ ਕੇਜਰੀਵਾਲ ਨੇ ਹਸਪੀਟਲ ਬਣਾਇਆ। ਇਹ ਕੱਲੀ MLA ਇਲੈਕਸ਼ਨ ਨਹੀਂ, ਉਸ ਤੋਂ ਛੋਟੀਆਂ ਵੀ MC ਸਾਹਿਬ ਜਿੱਤੇ ਆ। ਮੈਂ ਐਤਕੀ ਇਲੈਕਸ਼ਨ ਦੇ ਵਿੱਚ ਆਪਦੇ ਬਰਨਾਲੇ ਵਿਧਾਨ ਸਭਾ ਜਦੋਂ ਕਮੇਟੀ ਦੀ ਇਲੈਕਸ਼ਨ ਸੀ, ਮੈਂ ਹਰ ਵਾਰਡ 'ਚ ਜਾ ਕੇ ਕਹਿੰਦਾ ਰਿਹਾ ਵੀ ਜੇ ਸਾਡਾ ਉਮੀਦਵਾਰ ਕਿਸੇ ਵੀ ਕੋਈ ਮੈਨੂੰ ਆ ਕੇ ਪ੍ਰੂਫ ਦੇ ਦੇ ਵੀ ਭਾਈ ਤੁਹਾਡਾ ਉਮੀਦਵਾਰ ਕਿਸੇ ਦੇ ਘਰੇ ਦਾਰੂ ਦੀ ਬੋਤਲ ਦੇ ਰਿਹਾ, ਕਿਸੇ ਨੂੰ ਕੋਈ ਲਾਲਚ ਦੇ ਕੇ ਵੋਟਾਂ ਖਰੀਦਣ ਦੀ ਕੋਸ਼ਿਸ਼ ਕਰ ਰਿਹਾ, ਮੈਂ ਉਹਦੇ ਵਾਰਡ 'ਚ ਆ ਕੇ ਦੀ ਟਿਕ ਕਰਕੇ ਜਾਊਂਗਾ। ਕਿਉਂਕਿ ਜਿਹੜਾ ਪੈਸੇ ਲਾਊਗਾ ਕੱਲ ਨੂੰ ਕਮਾਊਗਾ ਵੀ। ਇਸੇ ਚੀਜ਼ ਨੇ ਪੰਜਾਬ ਦਾ ਪੱਠਾ ਬਿਠਾਇਆ, ਇਸੇ ਚੀਜ਼ ਨੇ ਨੀਚੇ ਤੋਂ ਲੈ ਕੇ ਉੱਪਰ ਤੱਕ। ਸੋ ਮੈਂ ਤੁਹਾਨੂੰ ਬੇਨਤੀਆਂ ਕਰਨਾ ਆ ਕਿ ਜੇ ਪੰਜਾਬ ਦਾ ਭਲਾ ਕਰਨਾ, ਜੇ ਪੰਜਾਬ 'ਚ ਬਦਲਾਅ ਲੈ ਕੇ ਆਉਣਾ, ਜੇ ਪੰਜਾਬ 'ਚ ਅਰਵਿੰਦ ਕੇਜਰੀਵਾਲ ਦੀ ਸਰਕਾਰ ਲੈ ਕੇ ਆਉਣੀ ਹੈ, ਜੇ ਦਿੱਲੀ ਵਾਲਾ ਮਾਡਲ ਲੈ ਕੇ ਆਉਣਾ, ਜੇ ਚੰਗੇ ਸਕੂਲ ਬਣਾਉਣੇ ਹੈ, ਜੇ ਚੰਗੇ ਹਸਪੀਟਲ ਬਣਾਉਣੇ ਹੈ, ਜੇ 2500 ਰੁਪਇਆ ਪੈਨਸ਼ਨ ਲੈਣੀ ਹੈ, ਜੇ ਸਸਤੀ ਬਿਜਲੀ ਲੈਣੀ ਹੈ, ਜੇ ਇਮਾਨਦਾਰ ਸਰਕਾਰ ਲੈ ਕੇ ਆਉਣੀ ਹੈ, ਤਾਂ ਇੱਥੇ ਵੋਟਾਂ 'ਚ ਪੈਸੇ ਲਾਉਣ ਵਾਲੇ, ਸ਼ਰਾਬਾਂ ਵੰਡਣ ਵਾਲੇ ਉਹ ਰੌਣੇ ਪੈਣਗੇ। ਤੇ ਇਦਾਂ ਦੇ MC ਵਰਗੇ, ਜਿਹੜੇ ਸਾਡੇ ਸਤਿਕਾਰਯੋਗ ਨੇ ਬਲਵੀਰ ਪੰਨੂ ਵਰਗੇ, ਸ਼ਹਿਰੀ ਵਰਗੇ, ਜਿਹੜੇ ਇਮਾਨਦਾਰੀ ਨਾਲ ਲੈਖਾ ਲੜਨਗੇ, ਇੱਦਾਂ ਦੇ ਲੋਕ ਜਿਹੜੇ ਆ ਉਹ ਜਿਤਾਉਣੇ ਪੈਣਗੇ। ਤਾਂ ਪੰਜਾਬ ਦਾ ਜਿਹੜਾ ਭਲਾ ਉਹ ਹੋ ਸਕਦਾ, ਕਿਉਂਕਿ ਇਹ ਲੋਕਾਂ ਨੂੰ ਪੰਜਾਬ ਦੀ ਸੱਤਾ ਦੇ ਵਿੱਚੋਂ ਬਾਹਰ ਕਰਨਾ ਪਊਗਾ। ਕਿਉਂਕਿ ਬੜੇ ਲੋਕ ਕਹਿ ਦਿੰਦੇ ਆ, ਬੜੇ ਲੋਕਾਂ ਦੇ ਨਾਲ ਗੱਲ ਹੁੰਦੀ ਹੈ ਵੀ ਜੀ ਦਿੱਲੀ ਇੰਨੀ ਤਰੱਕੀ ਕਿਵੇਂ ਹੋਊਗੀ, ਕਹਿੰਦੇ ਜੀ ਕੇਜਰੀਵਾਲ ਦਾ ਦਿਮਾਗ ਬਹੁਤ ਵੱਡਾ, ਬਹੁਤ ਸਿਆਣਾ, ਵੱਡਾ ਅਫਸਰ ਸੀ IRS। ਤੁਹਾਨੂੰ ਕੀ ਲੱਗਦਾ ਪੰਜਾਬ ਦੇ ਵਿੱਚ ਦਿਮਾਗਾਂ ਦੀ ਕਮੀ ਹੈ, ਪੰਜਾਬ ਦੇ ਵਿੱਚ ਅਫਸਰਾਂ ਦੀ ਕਮੀ ਹੈ? ਇਹ ਬਿਲਕੁਲ ਗਲਤ ਗੱਲ ਹੈ। ਜਿਹੜੇ ਲੋਕ ਕਹਿੰਦੇ ਆ ਜੀ ਵੀ ਕੇਜਰੀਵਾਲ ਸਾਹਿਬ ਕੋਲੇ ਦਿਮਾਗ ਵੱਡਾ, ਵੱਡਾ ਅਫਸਰ ਹੈ, ਤਾਂ ਕਰਕੇ ਉੱਥੇ ਕੰਮ ਹੋ ਗਏ। ਜੇ ਅਰਵਿੰਦ ਕੇਜਰੀਵਾਲ ਨੂੰ ਦੂਜੀਆਂ ਪਾਰਟੀਆਂ ਦੇ ਨਾਲੋਂ ਕੋਈ ਚੀਜ਼ ਵੱਖ ਕਰਦੀ ਹੈ ਤਾਂ ਉਹਦੀ ਇਮਾਨਦਾਰੀ ਹੈ। ਜੇ ਪੰਜਾਬ ਦੇ ਵਿੱਚ ਵੀ ਇਮਾਨਦਾਰ ਲੋਕ ਅੱਗੇ ਆ ਜਾਣ, ਜੇ ਪੰਜਾਬ ਦੇ ਵਿੱਚ ਵੀ ਇਮਾਨਦਾਰ ਲੋਕਾਂ ਦੀ ਸਰਕਾਰ ਆ ਜੇ, ਤਾਂ ਇੱਥੇ ਵੀ ਉਹ ਦਿੱਲੀ ਵਾਲਾ ਜਿਹੜਾ ਮਾਡਲ ਹੈ ਇੱਥੇ ਵੀ ਸੈਟਅਪ ਹੋ ਸਕਦਾ। ਅਰਵਿੰਦ ਕੇਜਰੀਵਾਲ ਨੇ ਕੋਈ ਜਾਦੂ ਨਹੀਂ ਕੀਤਾ, ਅਰਵਿੰਦ ਕੇਜਰੀਵਾਲ ਨੇ ਕੋਈ ਇਹ ਨਹੀਂ ਵੀ ਵੱਡੇ ਦਿਮਾਗ ਕਰਕੇ ਉੱਥੇ ਤਰੱਕੀ ਕੀਤੀ ਹੈ, ਇੱਕੋ ਚੀਜ਼ ਕੀਤੀ ਹੈ ਕਿ ਲੋਕਾਂ ਦਾ ਪੈਸਾ ਲੋਕਾਂ ਤੇ ਲਾਉਂਦਾ। ਅੱਗੇ ਕਿਹੜਾ ਦਿੱਲੀ ਸਰਕਾਰਾਂ ਨਹੀਂ ਸੀ ਬਣਦੀਆਂ, ਅੱਗੇ ਕਿਹੜਾ ਉੱਥੇ ਵੋਟਾਂ ਨਹੀਂ ਸੀ ਪੈਂਦੀਆਂ। 15 ਸਾਲਾਂ ਤੋਂ ਸ਼ੀਲਾ ਦੀਕਸ਼ਿਤ ਦੀ ਸਰਕਾਰ ਸੀ, 15 ਸਾਲਾਂ ਤੋਂ ਕਾਂਗਰਸ ਸੱਤਾ ਸੀ, ਪਰ ਦਿੱਕਤ ਉਹੀ ਸੀ ਜਿਵੇਂ ਸਾਡੇ ਮੌਜੂਦਾ, ਚਾਹੇ ਪਹਿਲਾਂ 10 ਸਾਲ ਅਕਾਲੀ ਦੇ, ਚਾਹੇ ਹੁਣ ਵਾਲੇ ਕਾਂਗਰਸ, ਕਿ ਲੋਕਾਂ ਦਾ ਟੈਕਸ ਦਾ ਪੈਸਾ ਲੋਕਾਂ ਤੱਕ ਪਹੁੰਚਦਾ ਨਹੀਂ ਸੀ। ਅਰਵਿੰਦ ਕੇਜਰੀਵਾਲ ਨੇ ਕੋਈ ਜਾਦੂ ਨਹੀਂ ਕੀਤਾ, ਇੱਕੋ ਕੀਤਾ ਕਿ ਲੋਕਾਂ ਦਾ ਟੈਕਸ ਦਾ ਪੈਸਾ ਸੀ ਉਹ ਸਾਰਾ ਸਾਰਾ ਲੋਕਾਂ ਤਾਈ ਪਹੁੰਚਾ ਪਾ। ਇਹਦੇ ਕਰਕੇ ਲੋਕਾਂ ਦੇ ਅੰਬਰਸਰ ਵੀ ਬਣ ਗਏ, ਹਸਪੀਟਲ ਵੀ ਬਣ ਗਏ,
25 बच्चों पेंशन भी मिल गई, गलियां नालियां भी बन गई, कैमरे भी लग गए, सारा कुछ हो गया। ते जे पंजाब भी बचाउणा इत्थे लोकां दा पैसा लोकां ते लाउण वाले जिहड़े लीडर है उहनां नूं अगे लैके आउणा पैणा हैगा। तो मेरी तुहानूं इही बेनती है कि 3 महीने का जिहड़ा समां रह चुके है, इत्थे आम आदमी पार्टी ने भी आपदे एजेंडे लैके आउणे है, दूजियां पार्टियां दे लीडरां ने भी एजेंडे लैके आउणे है, पर तुसीं सारे जाणदे हो कि 72 साल का समां लंघ चुका है। T5 चैनल पंजाबी हुणे सबसक्राइब करो, बैल आइकन ते क्लिक करो। बाणी गुरु गुरु है बाणी विच बाणी अमृत सारे। ज्ञानी साहब सिंह जी शाहबाद मारकंडा वाले नाल करो सिद्धी गलबात ते जाणो गुरबाणी दे अर्थ। रोजाना पाठ करन वाले ए प्रोग्राम जरूर देखण ते गुरु साहब दीआं असीसां दे पात्र बणन। देखणा ना भुलना साडा खास प्रोग्राम गुरबाणी ज्ञान एतवार सवेरे 7 to 8 PM तक T5 चैनल पंजाबी ते। की हुंदी है जमाबंदी, किवें बणदी है वसीयत, जमीन जायदाद के हर मसले ते करांगे चर्चा। देखना ना भुलना साडा खास प्रोग्राम नायब तहसीलदार.com कानून जायदाद का।